ਜਿਹਨੂੰ ਲੈ ਕੇ ਗਏ ਸਦਕੇ ਸੱਦਣ ਗਿਆ ਤੋਂ ਇਹਨਾਂ ਨੇ ਆ ਹੱਤਿਆ ਕਰਤੀ। ਮੇਰੇ ਭਰਾ ਨੀ ਕੋਈ ਮੇਰਾ ਕੰਮ ਕਰਨ ਜੋਗਾ ਜੀ, ਕਮਲਾ ਰਮਲਾ ਭਗਤਾ ਜੀ, ਉਹ ਤਾਂ ਮੇਰੀ ਭਰਜਾਈ ਏਡੇ ਏਡੇ ਹੱਥ ਪੈਰ ਸੁੱਜ ਕੇ ਹੋਏ, ਕਿਵੇਂ ਰੋਟੀ ਉਹਨਾਂ ਨੂੰ ਖਵਾਉਂਦੀ ਸੀ। ਜਿਨ੍ਹਾਂ ਨੇ ਅੱਜ ਮੇਰੇ ਭਰਾ ਦੀ ਹੱਤਿਆ ਕਬੂਲ ਕਰਤੀ, ਕੁਛ ਨੀ ਸਾਡੇ ਪੱਲੇ ਰਹਿ ਗਿਆ ਜੀ। ਬਸ ਇਨਸਾਫ ਸਾਨੂੰ ਚਾਹੀਦਾ, ਬਸ ਇਹ ਵੀ ਮੇਰਾ ਭਰਾ ਕੀ ਕਰਕੇ ਖਾਣਗੇ ਵਿਚਾਰੇ, ਕੁਛ ਨੀ ਰਹਿ ਗਿਆ, ਦੋਨੇ ਸੀਗੇ ਦੋਨੇ ਹੀ ਮੁੱਕ ਗਏ। ਉਹਨੂੰ ਨਸ਼ਾ ਖਵਾ ਖਵਾ ਮੁਕਾਤਾ ਲੋਕਾਂ ਨੇ, ਇਹਨੂੰ ਐਂ ਮਾਰਤਾ। ਸਾਡਾ ਤਾਂ ਇਹ ਇਨਸਾਫ ਹੋਣਾ ਚਾਹੀਦਾ। ਬਸ ਸਾਡੇ ਤਸ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਆ ਸਾਡੀ ਵੀ ਮੈਂ ਤਾਂ ਭਰਾ ਭਰਜਾਈ ਵੱਲ ਵੇਖਿਆ ਨੀ ਜਾਂਦਾ, ਸੱਥ ਤਾਂ ਅਸੀਂ ਤਾਂ ਆਪਦੇ ਘਰੇ ਜਾਵਾਂਗੇ, ਉਹ ਕੀ ਕਰਨਗੇ। ਅੱਜ ਉਹ ਕੁਛ ਨੀ ਕਰ ਸਕਦੇ, ਮੇਰੀ ਮਾਤਾ ਬੁੱਢੀ ਆ ਵਿਚਾਰੀ, ਉਹ ਕੁਛ ਨੀ ਕਰ ਸਕਦੀ ਇਸ ਟਾਈਮ। ਸਰਕਾਰ ਅੱਗੇ ਬੇਨਤੀ ਆ, ਹਾਂ ਸਾਡੀ ਤਾਂ ਬੇਨਤੀ, ਹੱਥ ਜੋੜ ਕੇ ਬੇਨਤੀ ਆ, ਮੈਂ ਤਾਂ ਇਹ ਕਹਿਣਾ ਚਾਹੁੰਦੀ ਸੀ ਤੁਹਾਨੂੰ। ਜੀ ਮੇਰਾ ਨਾਂ ਜੀ ਹੈ, ਗਲੀ ਨੰਬਰ 3 ਚ ਅਸੀਂ ਰਹਿੰਦੇ ਹਾਂ ਜੀ। ਛੋਟੇ ਛੋਟੇ ਸਾਡੇ ਹੱਥਾਂ 'ਚ ਪਲੇ ਜੀ ਬੱਚੇ, ਇਹ ਪਿਓ ਵਿਚਾਰਾ ਸਿੱਧਾ ਸਾਦਾ, ਮਾਂ ਵਿਚਾਰੀ ਕੰਮ ਕਰਕੇ ਆਉਂਦੀ ਸੀਗੀ ਅਤੇ ਆ ਕੇ ਰੋਟੀ ਪਾਣੀ ਬਣਾਉਂਦੇ ਸੀਗੇ। ਇਹ ਬੱਚਾ ਸੀਗਾ ਬਸ ਇੱਥੇ ਬੈਠਾ ਰਹਿੰਦੇ, ਕਦੇ ਉੱਥੇ ਬਹਿ ਗਿਆ ਕਦੇ ਉੱਥੇ ਬਹਿ ਗਿਆ। ਇੱਥੇ ਸਾਡੇ ਵਾਸਤੇ 'ਚ ਨਸ਼ਾ ਬਹੁਤ ਚੱਲ ਰਿਹਾ, ਚਿੱਟੇ ਦਾ ਦੌਰ ਬਹੁਤ ਜ਼ਿਆਦਾ ਚੱਲ ਰਿਹਾ। ਇਹਦੇ ਵਿੱਚ ਪਹਿਲਾਂ ਤਾਂ ਉਹਨਾਂ ਤੋਂ ਛੋਟ ਵੱਡਾ ਵੀਰਾ ਸੀ, ਉਹਦਾ ਉਹਨੂੰ ਚਿੱਟਾ ਚੁੱਟਾ ਪਿਆਉਂਦੇ ਰਹੇ, ਉਹ ਮਰ ਗਿਆ। ਉਦੋਂ ਬਾਅਦ 'ਚ ਰਾਤ ਦੀ ਘਟਨਾ ਇਹ ਹੋਈ, ਰਾਤ 'ਤੇ ਲੱਭ ਰਹੇ ਸੀਗੇ, 9 ਵਜੇ ਤੋਂ ਲੈ ਕੇ ਤੜਕੇ 6 ਵਜੇ ਤੱਕ ਲੱਭਿਆ ਜੀ। ਸਾਨੂੰ ਲਾਸ਼ ਬਰਾਮਦ ਹੋਈ ਉਹ ਖੇਤ ਦੇ ਵਿੱਚੋਂ, ਕੱਚੀ ਪਈ, ਉਹ ਵੀ ਕੋਈ ਬੰਦਾ ਦੱਸਣ ਆਇਆ ਸਾਨੂੰ, ਫੇਰ ਪਤਾ ਲੱਗਿਆ ਜਿਹੜਾ ਲੈ ਕੇ ਗਿਆ ਉਹੀ ਦੱਸਣ ਆਇਆ। ਤੇ ਉਦੋਂ ਬਾਅਦ 'ਚ ਪੁਲਿਸ ਉੱਥੇ ਕਾਰਵਾਈ ਪਾਈ, ਉੱਥੋਂ ਬੱਚਾ ਚੱਕਿਆ ਜਾ ਕੇ, ਉਹਦੇ ਹੱਥ 'ਚ ਟੀਕਾ ਲਵਾਇਆ ਗਿਆ, ਵੀ ਟੀਕਾ ਲਾ ਕੇ ਮਰ ਗਿਆ। ਬਿਲਕੁਲ ਗੋਲੀ ਨਾ ਬੀੜੀ ਨਾ ਸਿਗਰਟ ਕੁਛ ਨਹੀਂ ਸੀ ਵਰਤਦਾ, ਕੋਈ ਨਸ਼ਾ ਵੀ ਨਹੀਂ ਸੀ ਵਰਤਦਾ ਜੀ ਉਹ। ਪਰ ਸਾਨੂੰ ਇਨਸਾਫ਼ ਚਾਹੀਦਾ ਇਸ ਪੰਜਾਬ ਸਰਕਾਰ ਵੱਲੋਂ, ਸਾਡੇ ਨਾਲ ਧੱਕਾ ਹੋਇਆ। ਪੁਲਿਸ ਹਜੇ ਦੇਖੋ ਜੀ ਕਹਿ ਰਹੇ ਵੀ ਤੁਹਾਨੂੰ ਇਨਸਾਫ਼ ਦਵਾਵਾਂਗੇ, ਹੌਸਲਾ ਦੇ ਰਹੇ ਨੇ, ਪਰ ਸਾਨੂੰ ਅੱਜ ਵੀ ਫਿਰ ਵੀ ਅਸੀਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਭਾਈ ਇਸ ਚੀਜ਼ 'ਤੇ ਪਾਬੰਦੀ ਲਾਈ ਜੇ, ਸਾਨੂੰ ਇਨਸਾਫ਼ ਮਿਲੇ। ਸਰਕਾਰ ਦਾ ਹਜੇ ਕੋਈ ਫੈਸਲਾ ਨਹੀਂ ਜੀ, ਇਸ ਕਰਕੇ ਹਜੇ ਡਿਪਟੀ ਸਾਹਿਬ ਆਏ ਕਹਿੰਦੇ ਜੀ, ਹਾਂਜੀ, ਅਤੇ ਉਹਨਾਂ ਨੂੰ ਪੁੱਛ ਲਿਆ, ਗਰੀਬ ਬੰਦਾ ਜੀ ਵਿਚਾਰਾ ਮਾਰਿਆ ਗਿਆ ਚਾਰ ਚਪੇਰੋ, ਨਾ ਤਾਂ ਕਮਾਉਣ ਜੋਗਾ ਨਾ ਖਾਣ ਜੋਗਾ, ਦੋ ਜਵਾਕ ਸੀ ਦੋਵੇਂ ਖਤਮ ਹੋ ਗਏ ਜੀ। ਕਾਰਨ ਬਸ ਪਤਾ ਹੀ ਵੀ ਹੁਣ ਬੱਚੇ ਹੁਣ ਕੀ ਕਰ ਸਕਦਾ। ਇੱਕ ਦਸ਼ਮੇਸ਼ ਨਗਰ ਆਪਣੇ ਫਰੀਦਕੋਟ ਦੀ ਲੜਕੀ ਰਹਿਣ ਵਾਲੀ ਮਨਪ੍ਰੀਤ ਕੌਰ, ਉਹਨੇ ਤਲਾਕ ਕੀਤੀ ਸੀ, ਉਹਦਾ ਲੜਕਾ ਕੱਲ ਰਾਤ ਤੋਂ ਘਰ ਤੋਂ ਹਾਜ਼ਰ ਨਹੀਂ ਮਿਲਿਆ ਅਤੇ ਸੁਬਹਾ ਉਹਦੀ ਡੈੱਡ ਬੋਡੀ ਮਿਲ ਗਈ ਹੈ ਟੀਚਰ ਕੋਲ। ਉਹ ਡੈੱਡ ਬੋਡੀ ਉਹ ਰਖਾਈ ਸੀ ਮੈਡੀਕਲ ਕਾਲਜ ਕਪੂਰਥਲੀ ਦੇ ਵਿੱਚ, ਉਸ ਤੋਂ ਬਾਅਦ ਉਹਨੇ ਸਟੇਟਮੈਂਟ ਦਿੱਤੀ ਸੀਗੀ, ਦੋ ਬੰਦਿਆਂ ਦੇ ਖਿਲਾਫ ਬਾਏ ਨੇਮ ਸੀਗੇ, 3-4 ਅਨਅਨੋਨ ਪਰਸਨ ਸੀਗੇ। ਉਹ ਐਫ ਆਈ ਆਰ ਦਰਜ ਹੋ ਚੁੱਕੀ ਹੈ ਅਤੇ ਪੋਸਟਮਾਰਟਮ ਕਰਵਾ ਦਿੱਤਾ ਅਤੇ ਡੈੱਡ ਬੋਡੀ ਨੂੰ ਦੇ ਕੇ ਸੰਸਕਾਰ ਹੋ ਚੁੱਕੇ। ਸਰ ਮੌਤ ਦੇ ਕਾਰਨਾਂ ਦਾ ਪਤਾ ਲੱਗਾ, ਕਿਸ ਤਰ੍ਹਾਂ ਦੀ ਮੌਤ ਹੋਈ ਹੈ ਔਰ ਇਸ ਵਿੱਚ ਕਿਸ ਤਰ੍ਹਾਂ ਦੀ ਕੋਈ ਜਾਂਚ ਵੀ ਸਾਹਮਣੇ ਆਈ? ਅਜੇ ਤੱਕ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਵੀ ਉਹ ਜਿਹੜੇ ਇਹਦੇ ਨਾਲ ਵਾਲੇ ਬੰਦੇ ਸੀ ਜਿਹਨਾਂ ਨੂੰ ਬਾਏ ਨੇਮ ਐਫ ਆਈ ਆਰ 'ਚ ਦੋਸ਼ੀ ਬਣਾਇਆ ਗਿਆ, ਵੀ ਉਹ ਕੋਈ ਚਿੱਟਾ ਚਿੱਟਾ ਲਾਉਂਦੇ ਸੀਗੇ, ਉਹਨਾਂ ਨੂੰ ਚਿੱਟੇ ਵਗੈਰਾ ਕੋਈ ਕੈਮੀਕਲ ਇੱਦਾਂ ਦਾ ਕੋਈ ਡੋਜ਼ ਵੱਧ ਦੇ ਦਿੱਤੀ, ਉਹਦੇ ਕਰਕੇ ਉਹਦੀ ਮੌਤ ਹੋ ਗਈ। ਕੋਈ ਰੰਜਿਸ਼ ਵਗੈਰਾ ਉੱਤੇ ਚੱਲ ਦਿੱਤੀ ਜਾਂ ਕੋਈ ਹੋਰ ਕਾਰਨ? ਹਜੇ ਤੱਕ ਰੰਜਿਸ਼ ਵਾਲੀ ਜਾਂ ਕੋਈ ਦੁਸ਼ਮਣੀ ਵਾਲੀ ਕੋਈ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਫਿਲਹਾਲ ਹਜੇ ਤਾਂ ਨਸ਼ੇ ਬਾਰੇ ਗੱਲ ਚੱਲ ਰਹੀ ਹੈ, ਕੋਈ ਨਸ਼ਾ ਉਹਨਾਂ ਨੇ ਵੱਧ ਮਾਤਰਾ 'ਚ ਕੀਤਾ ਸੀ, ਉਹਦੇ ਕਰਕੇ ਮੌਤ ਹੋਈ। ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ, ਕਿਹੜੀ ਤਰ੍ਹਾਂ ਦੇ? ਐਫ ਆਈ ਆਰ 2 ਪਰਸਨ ਹੈਗੇ ਆ, 2 ਉੱਥੋਂ ਦੇ ਰਹਿਣ ਵਾਲੇ ਮਹੱਲੇ ਦੇ, ਬਾਏ ਨੇਮ ਉਹਨਾਂ 'ਤੇ ਹੋਈ ਹੈ ਦਰਜ, ਅੰਡਰ ਸੈਕਸ਼ਨ 304 ਆਈ ਟੀ ਸੀ ਤਹਿਤ ਮੁਕੱਦਮਾ ਦਰਜ ਕੀਤਾ।
ਹਾਂ ਰਾਊਂਡ ਅਪ ਕਰ ਰਹੇ ਬੰਦੇ ਸਾਡੀਆਂ ਟੀਮਾਂ ਗਈਆਂ ਨੇ ਅਲੱਗ ਅਲੱਗ, ਹੋ ਸਕਦਾ ਜਲਦੀ ਕੋਈ ਸਫਲਤਾ ਮਿਲ ਜਾਵੇ। ਸਰ ਅੱਜ ਮੁਹੱਲਾ ਵਾਸੀਆਂ ਵੱਲੋਂ ਉਹਦੀ ਡੈਡ ਬੋਡੀ ਨੂੰ ਰੱਖ ਕੇ ਕੁਛ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਔਰ ਮੰਗ ਕੀਤੀ ਗਈ ਸੀ ਕਿ ਜਦੋਂ ਤੱਕ ਰੋਪੀ ਨਹੀਂ ਫੜੇ ਜਾਂਦੇ ਤਦ ਤੱਕ ਉਹ ਜਿਹੜਾ ਡੈਡ ਬੋਡੀ ਦਾ ਸੰਸਕਾਰ ਨਹੀਂ। ਆਫਟਰ ਪੋਸਟਮਾਰਟਮ ਕੋਈ ਮੁਹੱਲੇ ਦੇ ਰਹਿਣ ਵਾਲੇ ਸੀ, ਕੋਈ ਦੋ ਤਿੰਨ ਪਰਸਨ ਸੀਗੇ ਰੌਲਾ ਪਾਉਂਦੇ ਸੀਗੇ, ਪਰ ਉਹ ਮੁਹੱਲੇ ਜਿਹੜੇ ਘਰ ਵਾਲੇ ਆ ਉਹ ਸੰਸਕਾਰ ਕਰਨਾ ਚਾਹੁੰਦੇ ਸੀ ਪਰ ਉਹ ਅੜਿੱਕਾ ਬਣ ਰਹੇ ਸੀ, ਉਹਨਾਂ ਨੂੰ ਸਮਝਾਤਾ ਸੀ ਉਹਦਾ ਸੰਸਕਾਰ ਹੋ ਚੁੱਕਿਆ।